नमस्कार जी, तुहाडा सारिਆਂ ਦਾ ਤੁਹਾਡੇ ਆਪਣੇ ਚੈਨਲ ਟੀਚਿੰਗ ਗੁਰੂ ਦੇ ਉੱਤੇ। ਤਾਂ ਜਿਹੜੀ ਆਪਣੀ ਅੱਜ ਦੀ ਵੀਡੀਓ ਆਪਾਂ ਕੰਟੀਨਿਊ ਕਰਨ ਵਾਲੇ ਹਾਂ। ਇਸ ਤੋਂ ਜਿਹੜੀ ਪ੍ਰੀਵੀਅਸ ਵੀਡੀਓ ਹੈ ਉਹ ਆਪਾਂ ਨਰਸਿੰਗ ਦੇ ਟੌਪਿਕ ਦੇ ਉੱਤੇ ਬਣਾਈ ਹੋਈ ਹੈ। ਉੱਪਰ ਤੁਸੀਂ ਦੇਖ ਸਕਦੇ ਹੋ, ਇੱਥੇ ਤੱਕ ਜਿਹੜੇ ਆਪਾਂ ਕੁਐਸਚਨ ਹੈ ਉਹ ਕਰ ਲਏ ਨੇ। ਠੀਕ ਹੈ ਜੀ, 13ਵੇਂ ਤੱਕ। ਤੇ ਅੱਗੇ ਜਿਹੜੀ ਆਪਣੀ ਅੱਜ ਦੀ ਵੀਡੀਓ ਪਾਰਟ ਸੈਕੰਡ ਹੈ, ਜਿਹਦੇ ਵਿੱਚ ਆਪਾਂ 14th ਕੁਐਸਚਨ ਤੋਂ ਸ਼ੁਰੂ ਕਰਨ ਵਾਲੇ ਹਾਂ। ਜੇਕਰ ਤੁਸੀਂ ਨੇ ਆਹ ਵੀਡੀਓ ਨਹੀਂ ਦੇਖੀ ਤਾਂ ਆਹ ਵੀਡੀਓ ਤੁਸੀਂ ਜਾ ਕੇ ਦੇਖ ਸਕਦੇ ਹੋ, ਤੁਹਾਨੂੰ ਪਲੇਲਿਸਟ ਦੇ ਵਿੱਚ ਆਸਾਨੀ ਨਾਲ ਮਿਲ ਜਾਊਗੀ। ਤੇ ਜਿਹੜੇ ਇਹਦੇ ਨੋਟਸ ਨੇ ਉਹ ਵੀ ਤੁਹਾਨੂੰ ਪ੍ਰੋਵਾਈਡ ਕੀਤੇ ਜਾ ਰਹੇ ਨੇ WhatsApp ਗਰੁੱਪ ਦੇ ਵਿੱਚ, ਜਿਹਦੀ ਅਸੀਂ 125 ਰੁਪਏ ਜਿਹੜੀ ਫੀਸ ਹੈ ਉਹ ਰੱਖੀ ਹੋਈ ਹੈ ਸਾਰੇ ਨੋਟਸ ਦੀ, ਸਾਰੇ ਸਬਜੈਕਟ ਦੀ। ਤਾਂ ਚਲੋ ਅੱਗੇ ਆਪਾਂ ਅੱਜ ਦੀ ਵੀਡੀਓ ਨੂੰ ਕੰਟੀਨਿਊ ਕਰਦੇ ਹਾਂ। ਜੇਕਰ ਇੱਕ ਵਾਰ ਪਹਿਲਾਂ ਵੀਡੀਓ ਦੇਖਿਆ, ਉਸ ਤੋਂ ਬਾਅਦ ਜਿਹੜੇ ਕੁਐਸਚਨ ਹੋ ਜਾਣਗੇ ਉਸ ਤੋਂ ਬਾਅਦ ਨੈਕਸਟ ਵਾਲੇ ਕੁਐਸਚਨ ਨੇ। ਠੀਕ ਹੈ ਜੀ, ਤਾਂ ਦੇਖੋ 14th ਕੁਐਸਚਨ ਆਪਣਾ ਕੀ ਕਹਿੰਦਾ ਹੈ। ਇਹ ਨਰਸ ਐਡ ਮਸਟ ਵੀਅਰ ਗਲੋਵਸ ਵੈਨ। ਜਿਹੜੀ ਨਰਸ ਹੈ ਉਹ ਮਤਲਬ ਉਹਨੂੰ ਜਿਹੜੇ ਦਸਤਾਨੇ ਹੈ ਉਹ ਕਦੋਂ ਪਾਉਣੇ ਚਾਹੀਦੇ ਨੇ। ਫੀਡਿੰਗ ਆ ਕਲਾਇੰਟ ਨੂੰ ਦਵਾਈ ਦੇਣ ਵੇਲੇ ਨਹੀਂ। ਡੂਇੰਗ ਪੈਰੀ ਕੇਅਰ ਜਦੋਂ ਕਰਦੀ ਹੈ ਉਦੋਂ ਉਹਨੂੰ ਜਿਹੜੇ ਦਸਤਾਨੇ ਉਹ ਜ਼ਰੂਰੀ ਹੁੰਦੇ ਨੇ ਪਾਉਣੇ। ਬੈਕ ਰਬ ਜਿਹੜੀ ਬੈਕ ਤੋਂ ਮਸਲ ਦਾ ਹੁੰਦਾ ਨਹੀਂ, ਉਦੋਂ ਨਹੀਂ, ਉਦੋਂ ਤਾਂ ਬਿਲਕੁਲ ਨਹੀਂ ਪਾਉਣੇ ਹੁੰਦੇ। ਠੀਕ ਹੈ, ਤੇ ਡੂਇੰਗ ਰੇਂਜ ਆਫ ਮੋਸ਼ਨ ਉਦੋਂ ਵੀ ਨਹੀਂ। ਰੇਂਜ ਆਫ ਮੋਸ਼ਨ ਆਪਾਂ ਪਹਿਲਾਂ ਕਰ ਚੁੱਕੇ ਹਾਂ ਕੀ ਹੁੰਦਾ ਹੈ। ਠੀਕ ਹੈ, 15ਵਾਂ ਕੁਐਸਚਨ ਕੀ ਹੈ। ਵੈਨ ਗੈਟਿੰਗ ਰੈਡੀ ਟੂ ਡਰੈਸ ਅ ਕਲਾਇੰਟ ਦੇ ਨਰਸ ਐਡ ਸ਼ੁੱਡ ਬੀ। ਜਦੋਂ ਵੀ ਕੋਈ ਵੀ ਕਲਾਇੰਟ ਹੈ ਉਹਨੂੰ ਕੱਪੜੇ ਪਾਉਣੇ ਹੁੰਦੇ ਨੇ। ਠੀਕ ਹੈ ਨਾ, ਤੇ ਨਰਸ ਕਿਵੇਂ ਉਹਨੂੰ ਹੈਲਪ ਹੈ ਉਹ ਕਰ ਸਕਦੀ ਹੈ। ਠੀਕ ਹੈ, ਵੈਨ ਗੈਟਿੰਗ ਰੈਡੀ ਟੂ ਐਡਰੈਸ ਅ ਕਲਾਇੰਟ, ਜਦੋਂ ਵੀ ਕਿਸੇ ਕਲਾਇੰਟ ਨੂੰ ਡਰੈਸ ਪਵਾਉਣੀ ਹੈ। ਠੀਕ ਹੈ, ਤਾਂ ਨਰਸ ਐਡ ਸ਼ੁੱਡ ਬੀ। ਨਰਸ ਦਾ ਕੀ ਕੰਮ ਹੈ। ਗੈਟ ਦੀ ਫਸਟ ਕਲੋਥ ਦਾ ਨਰਸ ਐਡ ਕੈਨ ਰੀਚ ਇਨ ਦੀ ਕਲੋਜ਼ਟ, ਤੇ ਉੱਥੇ ਜਾਊਗੀ ਉਹ ਉਹਦੇ ਕੱਪੜੇ ਕੱਢ ਕੇ ਦੇ ਦੂਗੀ ਪਹਿਲਾਂ। ਗਿਵ ਦੀ ਕਲਾਇੰਟ ਅ ਚੋਇਸ ਆਫ ਵਟ ਐਵਰ ਟੂ ਵੀਅਰ। ਠੀਕ ਹੈ, ਉਹ ਕੀ ਕਰੂਗੀ, ਉਹ ਕਲਾਇੰਟ ਨੂੰ ਚੁਆਇਸ ਦੇਊਗੀ ਕਿ ਤੂੰ ਕੁਛ ਮਰਜ਼ੀ ਪਾ ਸਕਦਾ ਹੈ। ਠੀਕ ਹੈ ਨਾ, ਇਹ ਐ ਤਾਂ ਨਹੀਂ ਵੀ ਉਹ ਜਿਹੜੀ ਨਰਸ ਹੈ ਉਹ ਜਾ ਕੇ ਉੱਥੇ ਕਹੂਗੀ ਵੀ ਆਹ ਤੂੰ ਕੱਪੜੇ ਆਹੀ ਪਾ। ਠੀਕ ਹੈ ਨਾ, ਤੇ ਉਸ ਤੋਂ ਬਾਅਦ ਇੰਨਾ ਇਹ ਕਹੂਗੀ ਵੀ ਜਿਹੜੇ ਕੱਪੜੇ ਤਾਂ ਪਹਿਲਾਂ ਪਾ ਰੱਖੇ ਸੀਗੇ ਪੂਰਾ ਦਿਨ ਉਹੀ ਪਾ ਲੈ ਹੁਣ। ਠੀਕ ਹੈ, ਤੇ ਉਸ ਤੋਂ ਬਾਅਦ ਐ ਵੀ ਨਹੀਂ ਹੋਊਗਾ ਵੀ ਜਿਹੜਾ ਨਰਸ ਨੂੰ ਪਸੰਦ ਆ ਉਹ ਕੱਪੜੇ ਪਾ ਦੂ, ਨਹੀਂ, ਉਹ ਵੀ ਜਿਹੜਾ ਮਰਜ਼ੀ ਤੂੰ ਕੱਪੜਾ ਪਾ ਲੈ। ਠੀਕ ਹੈ, 16ਵਾਂ ਕੁਐਸਚਨ ਕੀ ਕਹਿੰਦਾ ਆਪਣਾ। ਇਫ ਦਾ ਨਰਸ ਐਟ ਡਿਸਕਵਰ ਫਾਇਰ ਇਨ ਅ ਕਲਾਇੰਟ ਰੂਮ ਦੀ ਫਸਟ ਥਿੰਗ ਇਜ਼ ਡੂ। ਜੇਕਰ ਨਰਸ ਨੂੰ ਲੱਗਦਾ ਹੈ ਕਿ ਜਿਹੜਾ ਕਲਾਇੰਟ ਦਾ ਰੂਮ ਹੈ, ਯਾਨੀ ਕਿ ਜਿਹੜਾ ਵੀ ਜਿੱਥੇ ਵੀ ਉਹਦੀ ਡਿਊਟੀ ਲਾ ਰੱਖੀ ਹੈ ਉਹਦੇ ਵਿੱਚ ਅੱਗ ਲੱਗ ਗਈ, ਤਾਂ ਪਹਿਲਾ ਕੰਮ ਕੀ ਹੋਊਗਾ ਨਰਸ ਦਾ। ਉਹ ਕੀ ਕਰੂਗੀ, ਕਾਲ ਦੀ ਨਰਸ ਇਨਚਾਰਜ, ਉਹ ਫੋਨ ਕਰੂਗੀ ਨਹੀਂ। ਅੱਗ ਬੁਝਾਉਣ ਦੀ ਕੋਸ਼ਿਸ਼ ਕਰੂਗੀ ਨਹੀਂ। ਖਿੜਕੀਆਂ ਖੋਲੂਗੀ, ਇਹਦੇ ਨਾਲ ਕੀ ਹੋ ਜਾਣਾ, ਉਹ ਕੀ ਕਰੂਗੀ ਕਲਾਇੰਟ ਨੂੰ ਪਹਿਲਾਂ ਰਿਮੂਵ ਕਰੂਗੀ ਉੱਥੋਂ ਵੀ ਤੂੰ ਦੂਜੇ ਕਮਰੇ 'ਚ ਜਾ ਪਹਿਲਾਂ। ਠੀਕ ਹੈ ਨਾ, ਉਹਨੂੰ ਉੱਥੋਂ ਟੇਕ ਕੇਅਰ ਕਰਕੇ ਦੂਜੇ ਕਮਰੇ 'ਚ ਉਹਨੂੰ ਲੈ ਕੇ ਜਾਊਗੀ। 17ਵਾਂ ਕੁਐਸਚਨ ਕੀ ਕਹਿੰਦਾ ਆਪਣਾ। ਇਨ ਆਰਡਰ ਟੂ ਕਮਿਊਨੀਕੇਟ ਕਲੀਅਰਲੀ ਵਿਦ ਅ ਕਲਾਇੰਟ ਹੂ ਹੈਜ਼ ਹੀਅਰਿੰਗ ਲਾਸ ਦੇ ਨਰਸ ਐਡ ਸ਼ੁੱਡ। ਹੁਣ ਕਮਿਊਨੀਕੇਟ ਗੱਲਾਂ ਬਾਤਾਂ ਕਰਨੀਆਂ ਨੇ ਕਿਸੇ ਉਹਦੇ ਨਾਲ ਕਲਾਇੰਟ ਨਾਲ ਜਿਹਨੂੰ ਕੀ ਕਹਿੰਦਾ ਹੀਅਰਿੰਗ ਦਾ ਲੋਸ ਹੈ, ਯਾਨੀ ਕਿ ਉਹਨੂੰ ਘੱਟ ਸੁਣਦਾ। ਤਾਂ ਨਰਸ ਉਹਨੂੰ ਕਿਵੇਂ ਉਹਦੇ ਨਾਲ ਜਿਹੜੀ ਗੱਲਬਾਤ ਹੈ ਤੇ ਕਿਵੇਂ ਹੈਲਪ ਕਰੂਗੀ ਉਹਦੇ ਨਾਲ ਗੱਲਬਾਤ ਕਰਨ ਦੇ ਵਿੱਚ। ਉਹ ਹਾਈ ਪਿਚ ਦੇ ਵਿੱਚ ਗੱਲ ਕਰੂਗੀ ਨਹੀਂ। ਉਹ ਕੀ ਕਰੂਗੀ, ਉਹ ਪਿੱਛੇ ਖੜ ਜੂਗੀ ਜਦੋਂ ਕਲਾਇੰਟ ਗੱਲ ਕਰੂਗਾ ਨਹੀਂ। ਤੇਜ਼ ਤੇ ਸਲੋ ਮੈਨਰ ਦੇ ਵਿੱਚ ਗੱਲ ਕਰੂਗੀ ਨਹੀਂ। ਉਹ ਕੀ ਕਰੂਗੀ, ਲੁੱਕ ਡਾਇਰੈਕਟਲੀ ਐਟ ਦੀ ਕਲਾਇੰਟ ਵੈਨ ਸਪੀਕਿੰਗ। ਉਹ ਜਦੋਂ ਵੀ ਕਲਾਇੰਟ ਬੋਲ ਰਿਹਾ ਉਹਦੇ ਕੰਨੀ ਦੇਖਦੀ ਰਹੂਗੀ। ਆਪਾਂ ਨੂੰ ਕਈ ਵਾਰ ਲਿਪਸਿੰਗ ਤੋਂ ਪਤਾ ਲੱਗ ਜਾਂਦਾ ਕਿ ਕਲਾਇੰਟ ਹੈ ਉਹ ਕੀ ਕਹਿਣਾ ਚਾਹੁੰਦਾ ਹੈ। ਠੀਕ ਹੈ ਜੀ, 18ਵਾਂ ਕੁਐਸਚਨ ਕੀ ਕਹਿੰਦਾ। ਵਿਚ ਆਫ ਦੀ ਫਲੋਇੰਗ ਸਟੇਜਸ ਆਫ ਡਾਈਇੰਗ ਇਜ਼ ਯੂਜ਼ਲੀ ਦੀ ਫਾਈਨਲ ਸਟੇਜ। ਠੀਕ ਹੈ, ਇਹਦੇ ਵਿੱਚੋਂ ਕਿਹੜੀ ਜਿਹੜੀ ਸਟੇਜ ਹੈ ਉਹ ਫਾਈਨਲ ਸਟੇਜ ਹੁੰਦੀ ਹੈ ਡਾਈਇੰਗ ਦੀ, ਮਰਨ ਦੀ। ਐਂਗਰ, ਅਸੈਪਟੈਂਸ, ਬਾਰਗੇਨਿੰਗ, ਡਿਪਰੈਸ਼ਨ। ਤਾਂ ਜਿਹੜੀ ਅਸੈਪਟੈਂਸ ਹੈ ਉਹ ਫਾਈਨਲ ਸਟੇਜ ਹੁੰਦੀ ਹੈ। ਉਸ ਤੋਂ ਬਾਅਦ ਜੇਕਰ ਕੋਈ ਕਲਾਇੰਟ, 19ਵਾਂ ਕੁਐਸਚਨ ਕਹਿੰਦਾ ਜੇਕਰ ਕੋਈ ਕਲਾਇੰਟ ਕਹਿੰਦਾ ਹੈ ਗੋਡ ਇਜ਼ ਪੁਨਿਸ਼ਿੰਗ ਮੀ, ਕਿ ਪਰਮਾਤਮਾ ਮੇਰੇ ਤੋਂ ਬਦਲਾ ਲੈ ਰਿਹਾ। ਠੀਕ ਹੈ, ਤੇ ਮੈਂ ਹੀ ਕਿਉਂ ਚੁਣਿਆ ਗਿਆ ਪਰਮਾਤਮਾ ਨੇ। ਹਾਊ ਸ਼ੁੱਡ ਦੀ ਨਰਸ ਐਡ ਰਿਸਪੌਂਡ, ਤੇ ਨਰਸ ਉਹਨੂੰ ਫਿਰ ਕੀ ਕਹੂਗੀ। ਕਿਉਂਕਿ ਜਿਹੜੀ ਦੇਖੋ ਜ਼ਿਆਦਾਤਰ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਡਾਕਟਰ ਹੁਣ ਸਾਰਾ ਦਿਨ ਤਾਂ ਨਹੀਂ ਉਹਦੇ ਲਵੇ ਰਹਿੰਦਾ, ਕੋਈ ਵੀ ਮਰੀਜ਼ ਹੈ ਲਾ ਲਓ। ਠੀਕ ਹੈ, ਡਾਕਟਰ ਤਾਂ ਆਪਣੀ ਦਵਾਈ ਦੇ ਕੇ ਟੈਸਟ ਕਰਕੇ ਆਪਰੇਸ਼ਨ ਕਰਕੇ ਸਰਜਰੀ ਕਰਕੇ ਚਲਾ ਜਾਂਦਾ। ਉਸ ਤੋਂ ਬਾਅਦ ਉਹਦੀ ਡਿਊਟੀ ਨਰਸ ਦੀ ਜਾਂ ਫਿਰ ਵਾਰਡ ਅਟੈਂਡੈਂਟ ਦੀ ਡਿਊਟੀ ਉੱਥੇ ਰਹਿੰਦੀ ਹੈ। ਤਾਂ ਗੱਲਾਂ ਬਾਤਾਂ ਦਾ ਹੁਣ ਸਾਰਾ ਦਿਨ ਤਾਂ ਸੁੱਤਾ ਨਹੀਂ ਰਹੂਗਾ ਬੰਦਾ ਗੱਲਾਂ ਬਾਤਾਂ ਤਾਂ ਕਰੂਗਾ। ਤੇ ਗੱਲਾਂ ਬਾਤਾਂ ਜਿਹੜਾ ਹੈਗਾ ਉਹਦੇ ਨਾਲ ਹੀ ਕਰੂਗਾ। ਤੇ ਜਿਹੜੀ ਵੀ ਹੈ ਹੁਣ ਦੇਖੋ ਕੋਈ ਮਰੀਜ਼ ਹੈ, ਠੀਕ ਹੈ, ਉਹ ਇਹੀ ਕਹਿੰਦਾ ਨਾ ਵੀ ਮੇਰੇ ਨਾਲ ਹੀ ਪਰਮਾਤਮਾ ਨੇ ਐਵੇਂ ਕਿਉਂ ਕੀਤਾ, ਹੋਰ ਨਾਲ ਮਤਲਬ ਮੇਰੇ ਨਾਲ ਹੀ, ਮਤਲਬ ਮੈਂ ਹੀ ਕਿਉਂ ਚੁਣਿਆ ਗਿਆ। ਠੀਕ ਹੈ ਨਾ, ਤਾਂ ਜਿਹੜੀ ਨਰਸ ਹੈ, ਵਾਰਡ ਅਟੈਂਡੈਂਟ ਜਿਹੜਾ ਵੀ ਬੋਏ ਹੈ ਉੱਥੇ ਨਰਸ ਹੈ, ਠੀਕ ਹੈ, ਗਰਲ ਹੈ, ਤਾਂ ਉਹ ਕੀ ਕਰੂਗੀ, ਰਿਪਲਾਈ ਕਰੂਗੀ ਕਿ ਗੋਡ ਡਜ਼ਨਟ ਪੁਨਿਸ਼, ਕਿ ਜਿਹੜੇ ਪਰਮਾਤਮਾ ਲੋਕਾਂ ਨੂੰ ਨਹੀਂ ਪੁਨਿਸ਼ ਕਰਦਾ, ਨਹੀਂ ਜੀ। ਉਹਨੂੰ ਚੁੱਪਚਾਪ ਸੁਣੀ ਜਾਊਗੀ ਉਹ। ਠੀਕ ਹੈ ਨਾ, ਕਿਉਂਕਿ ਉਹ ਤਾਂ ਪਹਿਲੀ ਬਿਮਾਰ ਹੈ, ਤੁਸੀਂ ਉਹਦੀ ਗੱਲ ਥੋੜ੍ਹਾ ਨਾ ਕੱਟ ਸਕਦੇ ਹੋ ਬਈ ਨਹੀਂ ਐਵੇਂ ਨਹੀਂ ਕਰਨਾ, ਐਵੇਂ ਨਹੀਂ। ਠੀਕ ਹੈ ਬਈ, ਤੁਸੀਂ ਉਹਨੂੰ ਚੁੱਪਚਾਪ ਸੁਣੀ ਜਾਓਗੇ। ਠੀਕ ਹੈ, ਜਾਂ ਫਿਰ ਇਗਨੋਰ ਕਰ ਦੋ ਕਿ ਨਹੀਂ ਜੀ
और ਉਹਦਾ जोक बनाऊगी ਉਹਨੂੰ, ठीक है ना, मतलब ਉਹਦਾ मजाक उड़ाऊगी। मैं तो बिल्कुल नहीं करूँगी, तो लिसन क्वाइटली चुपचाप ਉਹਨੂੰ सुनी जाऊगी। देखो कितने वधिया वधिया क्वेश्चन आप आज की वीडियो ਦੇ ਵਿੱਚ ਕੰਪਲੀਟ ਕਰ ਰਹੇ ਆ, ਜਿਹੜੇ ਕਿ ਵਾਰਡ ਅਟੈਂਡੈਂਟ ਤੇ ਨਰਸਿੰਗ ਦੇ ਜਿਹੜੇ ਟੌਪਿਕ ਨੇ, ਠੀਕ ਹੈ। ਇਹ ਕੁਐਸਚਨ ਇਹ ਪੇਪਰ ਦੇ ਵਿੱਚ ਪੁੱਛੇ ਜਾ ਸਕਦੇ ਨੇ ਐਬਸੋਲੂਟਲੀ, ਬਲਕਿ ਪਿਛਲੇ ਜਿਹੜੇ ਪੇਪਰ ਨੇ ਉਹਨਾਂ ਦੇ ਵਿੱਚ ਆ ਪੁੱਛੇ ਗਏ ਨੇ, ਠੀਕ ਹੈ ਨਾ। ਤਾਂ ਬੀਮਾ ਕੁਐਸਚਨ ਕੀ ਕਹਿੰਦਾ, ਦ ਰੋਲ ਆਫ ਦੀ ਅੰਬਰਸਮੈਨ ਇਜ਼ ਟੂ, ਅੰਬਰਸਮੈਨ ਹੁੰਦਾ ਉਹਦਾ ਰੋਲ ਕੀ ਹੁੰਦਾ, ਠੀਕ ਹੈ। ਤਾਂ ਉਹਦਾ ਕੀ ਹੁੰਦਾ ਜਿਹੜਾ ਕੀ ਕਰਨਾ, ਵਰਕ ਵਿਦ ਦੀ ਨਰਸਿੰਗ ਹੋਮ ਟੂ ਪ੍ਰੋਟੈਕਟ ਕਲਾਇੰਟ ਰਾਈਟ। ਉਹਦਾ ਕੀ ਕੰਮ ਕੀ ਹੁੰਦਾ, ਨਰਸਿੰਗ ਜਿਹੜਾ ਨਰਸਿੰਗ ਹੋਮ ਹੁੰਦਾ ਉਹਦੇ ਜਿਹੜੇ ਕਲਾਇੰਟਸ ਨੇ ਉਹਨੂੰ ਉਹਦੇ ਰਾਈਟਸ ਨੇ, ਠੀਕ ਹੈ, ਉਹਦਾ ਮਤਲਬ ਪ੍ਰੋਟੈਕਟ ਕਰਨਾ। ਹੁਣ ਦੇਖੋ ਪ੍ਰੋਟੈਕਸ਼ਨ ਆਫ ਕਲਾਇੰਟ ਕਿਵੇਂ ਹੋਊਗੀ, ਪ੍ਰੋਟੈਕਸ਼ਨ ਆਫ ਕਲਾਇੰਟ ਯਾਨੀ ਕਿ ਜੇਕਰ ਕੋਈ ਤੁਸੀਂ ਇੱਕ ਫਿਲਮ ਦੇਖੀ ਹੋਣੀ ਗੱਬਰ ਇਜ਼ ਬੈਕ, ਹਾਂ ਇਹੀ ਫਿਲਮ ਸੀ। ਉਹਦੇ ਵਿੱਚ ਕਹਿੰਦੇ ਦਵਾਈਆਂ ਉਹ ਆਪਣੀ ਜਿਹੜੀ ਦਵਾਈਆਂ ਲਿਖਦੇ ਨੇ ਉਹ ਆਪਣੀ ਦੁਕਾਨ ਤੋਂ ਲੈ ਕੇ ਉਹਨੂੰ ਦੇ ਦਿੰਦੇ ਨੇ, ਠੀਕ ਹੈ, ਯਾਨੀ ਕਿ ਲੁੱਟਣ ਦਾ ਕੰਮ ਕਰਦੇ ਨੇ ਉੱਤੇ। ਤਾਂ ਅੰਬਰਸਮੈਨ ਪਰਸਨ ਕਿਹੜੇ ਹੁੰਦੇ ਨੇ, ਜਿਹੜੇ ਇਹ ਜਿਹੇ ਕੰਮਾਂ ਨੂੰ ਰੋਕਦੇ ਨੇ, ਠੀਕ ਹੈ। ਤਾਂ ਉਹਦੇ ਕੰਮ ਨੇ ਪ੍ਰੋਟੈਕਟ ਜਿਹੜੇ ਕਲਾਇੰਟ ਆ ਉਹਨੂੰ ਆਪਣੇ ਰਾਈਟ ਦੱਸਣਾ ਵੀ ਤੇਰਾ ਕੀ ਕੀ ਇੱਥੇ ਕਾਨੂੰਨ ਬਣਦਾ, ਤੂੰ ਇੱਥੇ ਕੀ ਕੁਛ ਚੀਜ਼ ਲੈ ਸਕਦਾ, ਕੀ ਕੁਛ ਚੀਜ਼ ਕਹਿ ਸਕਦਾ, ਜੇਕਰ ਤੂੰ ਇੰਨੇ ਪੈਸੇ ਇਸ ਚੀਜ਼ ਵਾਸਤੇ ਪੇ ਕਰਨੇ ਤਾਂ ਤੇਰੇ ਇਹ ਰਾਈਟਸ ਨੇ, ਠੀਕ ਹੈ ਨਾ। ਤਾਂ ਉਹ ਇਹ ਸਭ ਚੀਜ਼ਾਂ ਉਹ ਉੱਥੇ ਦੱਸ ਸਕਦਾ। ਉਸ ਤੋਂ ਬਾਅਦ ਆਪਣਾ ਨੈਕਸਟ ਕੁਐਸਚਨ ਹੈ 21ਵਾਂ। A nurse aide who is active in her church is assigned to care for a client who is not a member of any religious group. The nurse aide should be, हाँ। ਤਾਂ ਕੁਐਸਚਨ ਕੀ ਕਹਿੰਦਾ ਕਿ ਜਿਹੜੀ ਨਰਸ ਹੈ, ਜਿਹੜੀ ਨਰਸ ਦਾ ਕੰਮ ਹੈ, who is active in her church is assigned to care for a client who is not a member of, ਹਾਂ ਇਹਦੇ ਵਿੱਚ ਕੀ ਕਿਹਾ ਗਿਆ ਹੈ, ਸਪੋਜ਼ ਕਰੋ ਜਿਹੜੀ ਨਰਸ ਹੈ ਉਹ ਕਿਹਨੂੰ ਮੰਨਦੀ ਹੈ, ਨਰਸ ਮੰਨਦੀ ਹੈ ਕ੍ਰਿਸਚਨ ਨੂੰ। ਨਰਸ ਜਿਹੜੀ ਹੈ ਕ੍ਰਿਸਚਨ ਮਤਲਬ ਉਹਦੀ ਹੈ ਕੀ ਕਹਿ ਸਕਦੇ, ਹਾਂ ਕਿ ਕ੍ਰਿਸਚਨ ਰਿਲੀਜਨ ਦੀ ਹੈ। ਜਿਹੜਾ ਬੰਦਾ ਆਇਆ ਉਹ ਹਿੰਦੂ ਲਾ ਲਓ ਜਾਂ ਸਿੱਖ ਲਾ ਲਓ, ਚਲੋ ਠੀਕ ਹੈ, ਇਹਨਾਂ ਵਿੱਚੋਂ ਕੋਈ ਵੀ ਇੱਕ ਰਿਲੀਜਨ ਦੇ ਵਿੱਚ ਹੈ, ਠੀਕ ਹੈ। ਤਾਂ ਉਹ ਕੀ ਜਿਹੜੀ ਨਰਸ ਹੈ ਉਹ ਉਹਦਾ ਜਿਹੜਾ ਇਲਾਜ ਕਰਨ ਤੋਂ ਮਨਾ ਕਰੂਗੀ, ਠੀਕ ਹੈ। ਇਹਦੇ ਵਿੱਚ ਆਪਾਂ ਇਹ ਦੱਸਣਾ ਹੈ ਕਿ ਮੈਂਬਰ ਆਫ ਐਨੀ ਰਿਲੀਜੀਅਸ ਗਰੁੱਪ ਦੀ ਨਰਸ ਐਡ ਸ਼ੁੱਡ ਬੀ, ਠੀਕ ਹੈ। ਤਾਂ ਨਰਸ ਕੀ ਕਰੂਗੀ ਨਰਸ ਉਹਨੂੰ ਆਪਣੇ ਜਿਹੜਾ ਉਹਦਾ ਧਰਮ ਉਹਦੇ ਵਿੱਚ ਉਹ ਮਨਾਊਗੀ ਨਹੀਂ। ਟੈਲ ਦੀ ਕਲਾਇੰਟ ਦੈਟ ਇਜ਼ ਇੰਪੋਰਟੈਂਟ ਫॉर ਹਿਸ ਕਲਾਇੰਟ ਟੂ ਜੁਆਇਨ ਸਮ ਚਰਚ, ਔਰ ਕੀ ਕਹੂਗੀ ਉਹਨੂੰ ਕਹੂਗੀ ਵੀ ਜਾ ਤੂੰ ਪਹਿਲਾਂ ਚਰਚ ਜਾ ਕੇ ਆ, ਠੀਕ ਹੈ। ਜਾਂ ਫਿਰ ਰਿਸਪੈਕਟ ਦੀ ਕਲਾਇੰਟ ਬਲੀਫ ਐਂਡ ਅਵੋਇਡ ਸਟਾਰਟਿੰਗ ਰਿਲੀਜੀਅਸ ਡਿਸਕਸ਼ਨ। ਤਾਂ ਕੀ ਕਰੂਗੀ, ਰਿਸਪੈਕਟ ਕਰੂਗੀ ਉਹ ਕਲਾਇੰਟ ਦਾ ਜਿਹੜਾ ਵੀ ਮਰੀਜ਼ ਹੋਊਗਾ, ਠੀਕ ਹੈ, ਤੇ ਉਹਦਾ ਜਿਹੜਾ ਰਿਲੀਜੀਅਸ ਬਈ ਹਾਂ ਠੀਕ ਹੈ ਉਹਦੇ ਵਿੱਚ, ਤੇ ਅਵੋਇਡ ਸਟਾਰਟਿੰਗ ਰਿਲੀਜੀਅਸ, ਤੇ ਜਿਹੜੇ ਵੀ ਰਿਲੀਜੀਅਸ ਡਿਸਕਸ਼ਨ ਹੋਣਗੇ ਉਹਨੂੰ ਅਵੋਇਡ ਕਰੂਗੀ, ਠੀਕ ਹੈ। ਇਹ ਆਪਣਾ ਕਰੈਕਟ ਆਪਸ਼ਨ। ਉਸ ਤੋਂ ਬਾਅਦ 22ਵਾਂ ਕੁਐਸਚਨ ਕੀ ਕਹਿੰਦਾ ਆਪਣਾ, the nurse aide noticed that a client's mail has been delivered to the client's room. The nurse aide should, ਹੁਣ ਦੇਖੋ ਜੇਕਰ ਕੋਈ ਮੇਲ ਹੈ, ਕੋਈ ਚਿੱਠੀ ਹੈ, ਉਹ ਕਲਾਇੰਟ ਦੇ ਕਮਰੇ ਦੇ ਵਿੱਚ ਚਲੀ ਜਾਂਦੀ ਹੈ, ਠੀਕ ਹੈ, ਤੇ ਡਿਲੀਵਰ ਹੋ ਜਾਂਦੀ ਹੈ, ਠੀਕ ਹੈ, ਕਲਾਇੰਟ ਦੇ ਰੂਮ ਦੇ ਵਿੱਚ। ਤੇ ਨਰਸ ਦਾ ਕੀ ਕੰਮ ਹੁੰਦਾ ਹੈ, ਕੋਈ ਵੀ ਨਰਸ ਤਾਂ ਆ ਬੈਠਾ ਕਲਾਇੰਟ ਲੇਟਿਆ ਪਿਆ ਬੈੱਡ ਤੇ, ਆ ਬੈਠੀ ਹੈ ਨਰਸ, ਕੋਈ ਵੀ ਚਿੱਠੀ ਆਈ ਤਾਂ ਕੀ ਕਰੂਗੀ ਇਹ ਨਰਸ, ਮਤਲਬ ਨਰਸ ਦਾ ਕੀ ਕੰਮ ਹੋਊਗਾ, ਨਰਸ ਕੀ ਕਰੂਗੀ, ਤਾਂ ਕੀ ਕਰੂਗੀ, ਓਪਨ ਦੀ ਮੇਲ ਐਂਡ ਲੀਵ ਇਟ ਟੂ ਦੀ ਕਲਾਇੰਟ ਟੇਬਲ। ਮੇਲ ਨੂੰ ਖੋਲੂਗੀ, ਪਰਚੀ ਨੂੰ ਖੋਲੂਗੀ ਤੇ ਕਲਾਇੰਟ ਦੇ ਟੇਬਲ ਤੇ ਰੱਖ ਦੂਗੀ, ਠੀਕ ਹੈ ਨਾ। ਇਹਨੂੰ ਕੀ ਹੋ ਗਿਆ, ਠੀਕ ਹੈ। ਦੂਜਾ ਕੀ, ਓਪਨ ਦੀ ਮੇਲ ਐਂਡ ਰੀਡ ਇਟ ਟੂ ਦੀ ਕਲਾਇੰਟ, ਮੇਲ ਨੂੰ ਓਪਨ ਕਰੂਗੀ ਤੇ ਉਹ ਪੜ੍ਹਨ ਲੱਗ ਜੂਗੀ ਕਲਾਇੰਟ ਵਾਸਤੇ। ਰੀਡ ਦੀ ਮੇਲ ਟੂ ਮੇਕ ਸ਼ੋਰ ਇਟ ਡਜ਼ਨਟ ਕੰਟੇਨ ਅਪਸੈਟਿੰਗ ਨਿਊਜ਼, ਠੀਕ ਹੈ, ਤੇ ਜਿਹੜੀ ਮੇਲ ਹੈ ਉਹਨੂੰ ਪੜ੍ਹਨ ਲੱਗ ਜੂਗੀ ਤੇ ਦੇਖੂਗੀ ਕਿ ਉਹਦੇ ਵਿੱਚ ਕੁਝ ਨਿਊਜ਼ ਬੇਕਾਰ ਜਾਂ ਤਾਂ ਨਹੀਂ ਕੀ। ਗਿਵ ਦੀ ਕਲਾਇੰਟ ਦੀ ਅਨਓਪਨਡ ਮੇਲ ਐਂਡ ਆਫਰ ਹੈਲਪ ਐਜ਼ ਨੀਡਡ। ਤਾਂ ਉਹ ਕੀ ਕਰੂਗੀ, ਉਹ ਦੇਖੋ ਹੁਣ ਕਿਸੇ ਦੀ ਪਰਸਨਲ ਚਿੱਠੀ ਦਾ ਕੀ ਪਤਾ ਕੀ ਉਹਨੇ ਘਰ ਵਾਲਿਆਂ ਨੇ ਕਿਸੇ ਨੇ ਵੀ ਕੁਝ ਉਹਨੂੰ ਲਿਖ ਕੇ ਦੱਸਿਆ ਹੋਵੇ, ਤਾਂ ਉਹ ਇਹ ਉੱਪਰ ਵਾਲੇ ਕੰਮ ਹੈ ਉਹ ਨਹੀਂ ਕਰੂਗੀ, ਨਾ ਖੋਲੂ, ਠੀਕ ਹੈ, ਇਹ ਚੀਜ਼ਾਂ ਉਹ ਨਹੀਂ ਕਰੂਗੀ। ਉਹ ਕੀ ਕਰੂਗੀ, ਜਿਹੜਾ ਵੀ ਚਿੱਠੀ ਆਈ ਹੈ, ਠੀਕ ਹੈ, ਉਹਨੂੰ ਡਾਇਰੈਕਟ ਜਾ ਕੇ ਕਿਹਨੂੰ ਦੇ ਦੂਗੀ, ਜਿਹੜਾ ਵੀ ਕਲਾਇੰਟ ਹੈ ਉਹਦੇ ਵਾਸਤੇ ਆਈ ਹੈ ਨਾ, ਤਾਂ ਉਹਨੂੰ ਦੇ ਦੂਗੀ ਤੇ ਉਹਨੂੰ ਕਹੂਗੀ ਵੀ ਕਿ ਮੈਂ ਤੁਹਾਡੀ ਹੈਲਪ ਕਰਾਂ, ਠੀਕ ਹੈ। ਜੇ ਉਹ ਕਹੂਗਾ ਵੀ ਹਾਂ ਮੇਰੇ ਵਾਸਤੇ ਪੜ੍ਹ ਦੇ, ਨਹੀਂ ਮੈਨੂੰ ਪੜ੍ਹਨੀ ਆਉਂਦੀ, ਤਾਂ ਪੜ੍ਹ ਦੂਗੀ। ਜੇਕਰ ਕਹੂਗੀ ਮੈਨੂੰ ਖੋਲ ਕੇ ਦੇ ਇਹਨੂੰ, ਠੀਕ ਹੈ, ਤਾਂ ਉਹ ਜਿਵੇਂ ਵੀ ਕਲਾਇੰਟ ਕਹੂਗਾ ਐਵੇਂ ਉਹਨੇ ਕਰਨਾ ਪਊਗਾ, ਆਪਦੇ ਵੱਲੋਂ ਕੁਝ ਨਹੀਂ ਉਹ ਕਰ ਸਕਦੀ। ਤਾਂ ਆਪਾਂ ਇੱਕ ਹੋਰ ਕੁਐਸਚਨ ਕਰ ਲੈਂਦੇ ਹਾਂ, ਫਿਰ ਆਪਣਾ ਟਾਈਮ ਹੋਣ ਵਾਲਾ ਤੇ ਨੈਕਸਟ ਵਾਲੇ ਕੁਐਸਚਨ ਆਪਾਂ ਨੈਕਸਟ ਵੀਡੀਓ ਦੇ ਵਿੱਚ ਕੰਪਲੀਟ ਕਰਾਂਗੇ। ਤੇ ਇਹਨਾਂ ਸਾਰਿਆਂ ਦੇ ਜਿਹੜੇ ਹੁਣ ਦੇਖੋ ਜਿਹੜੇ ਇਹ ਘੱਟ ਤੋਂ ਘੱਟ ਵੀ 55 ਪੇਜ ਨੇ ਇਹਦੇ, ਤੇ ਹਜੇ ਤੱਕ ਆਪਾਂ ਨੇ ਸਿਰਫ 5 ਪੇਜ ਹੀ ਕੰਪਲੀਟ ਕੀਤੇ ਨੇ, ਉਹ ਵੀ 2 ਵੀਡੀਓ ਦੇ ਵਿੱਚ,
ठीक है, क्योंकि देखो हुण मेरा काम ऐ तां है नहीं भी मैं तुहानूं जल्दी जल्दी सारा कुछ दस्सी जावां इहदा भी वट इज द फॉलोइंग इज द करैक्ट मेजर ऑफ यूरिनरी आउटपुट, तुहानूं कुछ समझ आवे ना टिक मार के मैं सीधा दसदा भी 300 cc, चलो भी अगले क्वेश्चन ते, ओहदा कोई फायदा